ਜਿਹੜੇ ਨਾ ਤਵੱਕਕੁਆਤ ਉਹਨਾਂ ਵਾਸਤੇ ਬਹੁਤ ਜ਼ਿਆਦਾ ਹੋ ਜਾਂਦੀ ਨੇ ਕਿ ਯਾਰ ਕੀ ਕਰੇਗਾ। ਅਤੇ ਬਾਬਰ ਬਾਈ ਦੇ ਨਾਲ ਮੇਰੀ ਉਦੋਂ ਵੀ ਬੜੀ ਮੁਹੱਬਤ ਸੀ, ਹੁਣ ਵੀ ਅਲਹਮਦੁਲਿਲਾ ਉਸ ਤੋਂ ਕਈ ਹਜ਼ਾਰ ਗੁਣਾ ਜ਼ਿਆਦਾ ਹੈ। ਅਤੇ ਮੈਂ ਬੜਾ ਇਹਨਾਂ ਵਾਸਤੇ ਹਮੇਸ਼ਾ ਪੂਰ ਉਮੀਦ ਰਹਿੰਦਾ ਵਾਂ। ਮਾਸ਼ਾਅੱਲਾ ਬੜੇ ਅੱਛੇ ਡਾਇਰੈਕਟਰ ਨੇ, ਆਰਟਿਸਟ ਨੇ, ਪ੍ਰੋਡਿਊਸਰ ਨੇ, ਬਾਕੀ ਕਾਫੀ ਕੁਛ ਨੇ, ਉਹ ਤੁਹਾਨੂੰ ਜ਼ਿਆਦਾ ਪਤਾ ਹੈ ਮੇਰਾ। ਨਹੀਂ ਹਨੀ ਸਾਹਿਬ ਉਹਦੇ 'ਚ ਅਗਰ ਸਾਹਿਬ ਕੈਨੇਡਾ ਤੁਸੀਂ ਕਦੋਂ ਜਾ ਰਹੇ ਹੋ? ਅਸੀਂ ਜੀ 15 ਅਕਤੂਬਰ ਨੂੰ ਇਨਸ਼ਾਅੱਲਾ। 15 ਅਕਤੂਬਰ ਨੂੰ ਤੁਸੀਂ ਫਿਲਮ ਕਰਨ ਜਾ ਰਹੇ ਹੋ, ਅਤੇ ਕਿੰਨੇ ਦਿਨ ਤੁਹਾਡਾ ਸਟੇ ਉੱਥੇ? 40 ਦਿਨ। 40 ਦਿਨ ਤਾਂ ਫਿਰ ਤੁਹਾਡੀ ਜਗ੍ਹਾ 'ਤੇ ਸ਼ੋਅ ਦਾ ਕੀ ਬਣੇਗਾ, ਉਹਦਾ ਕੀ ਪ੍ਰੋਸੈਸ ਹੋਏਗਾ? ਇਹ ਉਹਨਾਂ ਦੀ ਜ਼ਿੰਮੇਵਾਰੀ ਹੈ, ਕੀ ਕਰਦੇ ਨੇ ਕਹਿਣ ਲੈਂਦੇ ਨੇ, ਮੈਂ ਤਾਂ ਸਿਰਫ ਛੁੱਟੀ ਲੈ ਕੇ ਜਾਵਾਂਗਾ। ਅਤੇ ਕੁਛ ਅਰਸਾ ਤੁਸੀਂ ਖਬਰਦਾਰ ਦੇ ਵਿੱਚੋਂ, ਜਦੋਂ ਖਬਰਦਾਰ ਸੀ ਅਤੇ ਕੁਛ ਅਰਸਾ ਤੁਸੀਂ ਵਾਪਸ ਜੀਓ 'ਤੇ ਆ ਗਏ, ਅਤੇ ਇਹਦਾ ਕੀ ਰੀਜ਼ਨ ਸੀ, ਜਦੋਂ ਕਿ ਤੁਸੀਂ ਉਹਨਾਂ ਦੀ ਟੀਮ ਦੇ ਪੱਕੇ ਬੰਦੇ ਹੋ? ਨਹੀਂ ਕੋਈ ਗੱਲ ਨਹੀਂ, ਬਸ ਇਖਤਲਾਫਾਤ ਹੋ ਜਾਂਦੇ ਨੇ ਥੋੜ੍ਹੇ ਬਹੁਤੇ, ਉਹਦੀ ਵਜ੍ਹਾ ਤੋਂ ਫਿਰ ਅਸੀਂ ਪਿੱਛੇ ਆ ਗਏ ਆਪਣੇ ਪਹਿਲੇ ਚੈਨਲ 'ਤੇ, ਜੀਓ 'ਤੇ ਕਰਦੇ ਰਹੇ ਕੰਮ। ਲੇਕਿਨ ਰੋਲ ਮਾਡਲ ਤਾਂ ਆਫਤਾਬ ਸਾਹਿਬ ਹੀ ਨੇ, ਉਹਨਾਂ ਦੇ ਹੀ ਲਾਏ ਬੂਟੇ ਨੇ ਸਾਰੇ, ਅਤੇ ਉਹ ਚੱਲ ਰਿਹਾ, ਕੋਈ ਐਸੀ ਗੱਲ ਨਹੀਂ, ਉਹ ਫਿਰ ਸੁਲਾਹ ਹੋ ਗਈ, ਮੈਂ ਫਿਰ ਚਲਾ ਗਿਆ। ਬਿਸਮਿਲ੍ਲਾ ਰਹਿਮਾਨ ਰਹੀਮ, ਨਾਜ਼ਰੀਨ ਤੁਹਾਡੀ ਖਿਦਮਤ 'ਚ ਹਾਜ਼ਰ ਹੈ ਤੁਹਾਡਾ ਹੋਸਟ ਬਾਬਰ ਬੇਗ ABG TV ਦੀ ਤਰਫੋਂ, ਔਰ ਨਾਜ਼ਰੀਨ ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹ ਰਿਹਾ ਆਫਤਾਬ ਇਕਬਾਲ ਸਾਹਿਬ ਦੇ ਸ਼ੋਅ ਦੇ ਹਵਾਲੇ ਨਾਲ। ਜਿਸ ਤਰ੍ਹਾਂ ਕਿ ਸਾਰੇ ਦੋਸਤਾਂ ਨੂੰ ਪਤਾ ਕਿ ਐਜ਼ ਏ ਐਕਟਰ ਮੈਂ ਬਹੁਤ ਕੰਮ ਕੀਤਾ, ਔਰ ਮੌਜੂਦਾ ਕੰਮ ਮੈਂ ਨਹੀਂ ਕਰ ਰਿਹਾ। ਇਨਸ਼ਾਅੱਲਾ ਹਾਲਾਤ ਐਸੇ ਬਣੇ, ਮੈਂ ਦੁਬਾਰਾ ਇਨਸ਼ਾਅੱਲਾ ਉਹ ਸ਼ਾਇਦ ਜਾਨੀ ਗੱਲ ਵਾਪਸ ਆ ਜਾਵਾਂ, ਨਾ ਆਵਾਂ। ਸੋ ਲੇਕਿਨ ਆਫਤਾਬ ਇਕਬਾਲ ਸਾਹਿਬ ਦੇ ਜਿੰਨੇ ਵੀ ਲੋਕ ਕੰਮ ਕਰਨ ਵਾਲੇ ਨੇ, ਉਹ ਸਾਰੇ ਹੀ ਮੇਰੇ ਕੁਲੀਗਸ ਔਰ ਬੜੇ ਅੱਛੇ ਮੇਰੇ ਤਲੁਕਾਤ ਨੇ ਉਹਨਾਂ ਨਾਲ, ਅਸੀਂ ਬੜੇ ਕਰੀਬੀ ਇੱਕ ਦੂਸਰੇ ਨੂੰ ਜਾਣਨ ਵਾਲੇ ਹਾਂ, ਜਿਹਦੇ ਵਿੱਚ ਨਾਸਰ ਚਨਿਓਟੀ, ਆਗਾ ਮਾਜਰ ਸਾਹਿਬ, ਹਾਨੀ ਅਲਬੇਲਾ, ਔਰ ਬੱਬੂ ਰਾਣਾ, ਅਯੂਬ ਮਿਰਜ਼ਾ, ਪਾਪੀਰਾਂ ਦਿੱਤਾ, ਉਹਨਾਂ ਦੀ ਟੋਟਲ ਜਿੰਨੀ ਵੀ ਟੀਮ ਹੈ, ਅਸੀਂ ਬਹੁਤ ਹੀ ਗੁਰਬਤ 'ਚ ਹਾਂ ਇੱਕ ਦੂਸਰੇ ਕੋਲੋਂ। ਵਿਊਜ਼, ਮੈਂ ਇੱਥੇ ਥੋੜ੍ਹੀ ਕਥਾ ਕਲਾਮੀ ਦੀ ਮਾਫੀ ਚਾਹਾਂਗਾ ਬਾਬਰ ਬਾਈ ਕੋ। ਬਾਬਰ ਬੇਗ ਸਾਹਿਬ ਵਾਕਈ ਵੱਡੇ ਭਰਾ ਹੈਗੇ ਨੇ ਔਰ ਹਮੇਸ਼ਾ ਰਹਿਣਗੇ। ਇਹਨਾਂ ਨੇ ਉਸ ਵਕਤ ਮੈਨੂੰ ਸਪੋਰਟ ਕੀਤਾ ਜਦੋਂ ਮੈਨੂੰ ਵਾਕਈ ਸਪੋਰਟ ਦੀ ਜ਼ਰੂਰਤ ਸੀ, ਔਰ ਕਿਉਂਕਿ ਬਾਅਦ ਕਦ ਆਪਣਾ ਮਨਵਾਉਣ ਵਾਸਤੇ ਬੜਾ ਟਾਈਮ ਲੱਗ ਜਾਂਦਾ, ਔਰ ਖਾਸ ਕਰ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਪਿੱਛੇ ਬਹੁਤ ਵੱਡਾ ਨਾਂ ਹੋਵੇ, ਲੋਕਾਂ ਦੇ ਜਿਹੜੇ ਨਾ ਤਵੱਕਕੁਆਤ ਉਹਨਾਂ ਵਾਸਤੇ ਬਹੁਤ ਜ਼ਿਆਦਾ ਹੋ ਜਾਂਦੀ ਨੇ ਕਿ ਯਾਰ ਕੀ ਕਰੇਗਾ। ਅਤੇ ਬਾਬਰ ਬਾਈ ਦੇ ਨਾਲ ਮੇਰੀ ਉਦੋਂ ਵੀ ਬੜੀ ਮੁਹੱਬਤ ਸੀ, ਹੁਣ ਵੀ ਅਲਹਮਦੁਲਿਲਾ ਉਸ ਤੋਂ ਕਈ ਹਜ਼ਾਰ ਗੁਣਾ ਜ਼ਿਆਦਾ ਹੈ। ਅਤੇ ਮੈਂ ਬੜਾ ਇਹਨਾਂ ਵਾਸਤੇ ਹਮੇਸ਼ਾ ਪੂਰ ਉਮੀਦ ਰਹਿੰਦਾ ਵਾਂ। ਮਾਸ਼ਾਅੱਲਾ ਬੜੇ ਅੱਛੇ ਡਾਇਰੈਕਟਰ ਨੇ, ਆਰਟਿਸਟ ਨੇ, ਪ੍ਰੋਡਿਊਸਰ ਨੇ, ਬਾਕੀ ਕਾਫੀ ਕੁਛ ਨੇ, ਉਹ ਤੁਹਾਨੂੰ ਜ਼ਿਆਦਾ ਪਤਾ ਹੈ ਮੇਰਾ। ਨਹੀਂ ਹਨੀ ਸਾਹਿਬ ਉਹਦੇ 'ਚ, ਲੇਕਿਨ ਚੂੰਕਿ ਸੋਸ਼ਲ ਮੀਡੀਆ ਇੱਕ ਐਸੀ ਜਗ੍ਹਾ, ਹਰ ਬੰਦਾ ਆਪਣੀ ਰਾਏ ਨਾਲ ਨਵਾਜ਼ਦਾ। ਲੇਕਿਨ ਅੱਜ ਅਸੀਂ ਗੱਲ ਕਰਨ ਵਾਲੇ ਹਾਂ ਸਲੀਮ ਅਲਬੇਲੇ ਦੇ ਹਵਾਲੇ ਨਾਲ। ਸਲੀਮ ਅਲਬੇਲਾ ਇੱਕ ਦਫ਼ਾ ਫਿਰ ਆਫਤਾਬ ਇਕਬਾਲ ਸਾਹਿਬ ਦਾ ਸ਼ੋਅ ਛੱਡ ਚੁੱਕਿਆ ਜੀ। ਨਾਜ਼ਰੀਨ, ਇੱਕ ਦਫ਼ਾ ਫਿਰ ਤੋਂ ਮਰਾ ਦੇਵੇ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਲੀਮ ਅਲਬੇਲਾ ਪਹਿਲੇ ਵੀ ਇੱਕ ਦਫ਼ਾ ਆਫਤਾਬ ਇਕਬਾਲ ਸਾਹਿਬ ਦਾ ਸ਼ੋਅ ਛੱਡ ਕੇ ਚਲਾ ਗਿਆ ਸੀ, ਕਿਉਂਕਿ ਜਦੋਂ ਸ਼ੋਅ ਐਕਸਪ੍ਰੈਸ ਨਿਊਜ਼ 'ਤੇ ਚੱਲਦਾ ਸੀ ਖਬਰਦਾਰ ਦੇ ਨਾਮ ਤੋਂ, ਉਦੋਂ ਵੀ ਸਲੀਮ ਅਲਬੇਲਾ ਜਿਹੜਾ ਉਹ ਸ਼ੋਅ ਛੱਡ ਕੇ ਔਰ ਵਾਪਸ ਜਿਹੜਾ ਉਹ ਜੀਓ 'ਤੇ ਖਬਰਦਾਰ 'ਚ ਹੀ ਵਾਪਸ ਆ ਗਿਆ ਸੀ, ਔਰ ਕਾਫੀ ਦੇਰ ਸਲੀਮ ਅਲਬੇਲਾ ਜਿਹੜਾ ਉਹ ਜੀਓ 'ਤੇ ਕੰਮ ਕਰਦਾ ਰਿਹਾ। ਔਰ ਇਹ ਗੱਲ ਮੇਰੇ ਕਹਿਣ ਦੀ ਨਹੀਂ, ਮੈਂ ਪਹਿਲੇ ਵੀ ਕਿਹਾ ਕਿ ਸੋਸ਼ਲ ਮੀਡੀਆ 'ਤੇ, ਕਿਉਂਕਿ ਲੋਕ ਆਪਣੀਆਂ ਜਿਹੜੀਆਂ ਖਬਰਾਂ ਨੇ ਉਹਨਾਂ ਨੂੰ ਛੱਡਦੇ ਰਹਿੰਦੇ ਨੇ, ਲੇਕਿਨ ਹਕੀਕਤ ਕੁਛ ਹੋਰ ਹੁੰਦੀ ਹੈ। ਜਦੋਂ ਕਿ ਮੈਂ ਸਾਬਕਾ ਜਦੋਂ ਸਲੀਮ ਅਲਬੇਲਾ ਦਾ ਇੰਟਰਵਿਊ ਕੀਤਾ ਅਤੇ ਉਸ ਇੰਟਰਵਿਊ 'ਚ ਸਲੀਮ ਅਲਬੇਲਾ ਨੇ ਕੀ ਕਿਹਾ, ਆਓ ਸੁਣਨੇ ਹਾਂ। ਅਤੇ ਕੁਛ ਅਰਸਾ ਤੁਸੀਂ ਖਬਰਦਾਰ ਦੇ ਵਿੱਚੋਂ, ਜਦੋਂ ਖਬਰਦਾਰ ਸੀ ਅਤੇ ਕੁਛ ਅਰਸਾ ਤੁਸੀਂ ਵਾਪਸ ਜੀਓ 'ਤੇ ਆ ਗਏ, ਅਤੇ ਇਹਦਾ ਕੀ ਰੀਜ਼ਨ ਸੀ, ਜਦੋਂ ਕਿ ਤੁਸੀਂ ਉਹਨਾਂ ਦੀ ਟੀਮ ਦੇ ਪੱਕੇ ਬੰਦੇ ਹੋ? ਨਹੀਂ ਕੋਈ ਗੱਲ ਨਹੀਂ, ਬਸ ਇਖਤਲਾਫਾਤ ਹੋ ਜਾਂਦੇ ਨੇ ਥੋੜ੍ਹੇ ਬਹੁਤੇ, ਉਹਦੀ ਵਜ੍ਹਾ ਤੋਂ ਫਿਰ ਅਸੀਂ ਪਿੱਛੇ ਆ ਗਏ ਆਪਣੇ ਪਹਿਲੇ ਚੈਨਲ 'ਤੇ, ਜੀਓ 'ਤੇ ਕਰਦੇ ਰਹੇ ਕੰਮ। ਲੇਕਿਨ ਰੋਲ ਮਾਡਲ ਤਾਂ ਆਫਤਾਬ ਸਾਹਿਬ ਹੀ ਨੇ, ਉਹਨਾਂ ਦੇ ਹੀ ਲਾਏ ਬੂਟੇ ਨੇ ਸਾਰੇ, ਅਤੇ ਉਹ ਚੱਲ ਰਿਹਾ, ਕੋਈ ਐਸੀ ਗੱਲ ਨਹੀਂ, ਉਹ ਫਿਰ ਸੁਲਾਹ ਹੋ ਗਈ, ਮੈਂ ਫਿਰ ਚਲਾ ਗਿਆ ਜੀ। ਨਾਜ਼ਰੀਨ, ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਸਲੀਮ ਅਲਬੇਲਾ ਸਾਹਿਬ ਕਹਿ ਰਹੇ ਨੇ ਕਿ ਇਖਤਲਾਫਾਤ ਹੋ ਗਏ ਸਨ, ਲੇਕਿਨ ਉਹ ਬਾਅਦ 'ਚ ਸੁਲਾਹ ਹੋ ਗਈ, ਫਿਰ ਉਹ ਵਾਪਸ ਚਲੇ ਗਏ। ਲੇਕਿਨ ਹੁਣ ਸਲੀਮ ਅਲਬੇਲੇ ਦੇ ਛੱਡਣ ਦੇ ਪਿੱਛੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਹ ਕਹਿ ਰਹੇ ਨੇ ਕਿ ਸਲੀਮ ਅਲਬੇਲਾ ਜਿਹੜਾ ਉਹਨੇ ਸ਼ੋਅ ਛੱਡਿਆ ਨਹੀਂ, ਸਲੀਮ ਅਲਬੇਲੇ ਨੂੰ ਸ਼ੋਅ ਛਡਵਾਇਆ ਗਿਆ।
और उहदे छडवाण दे पिछे हाथ थे आगा माजद दा। लेकिन एहदे विच वी कोई डाउट नहीं क्योंकि सलीम अलबेला और आगा माजद बहुत ही करीबी दोस्त ने। और इस हवाले नाल जिहड़ा जदों मैं आगा माजद साहब दा इंटरव्यू कीता और आगा माजद साहब ने अपने इंटरव्यू च वी दस्या कि आफताब इकबाल दे शो तक जिहड़ी रसाई है उहनां दी ओह सलीम अलबेले ने ही कराई। आओ सुनने आ आगा माजद साहब सलीम अलबेले दे हवाले नाल की कहिंदे ने। थिएटर वास्ते मैनूं मुल्तान चों मैडम नरगस लैके गए सी लाहौर। उन्होंने कहा मेरे नाल उत्थे चल के काम कर, उन्होंने बड़ा उत्थे मेरा साथ दिता, बड़ा मैनूं एप्रीशिएट किया। उस बाद टैलीविजन वास्ते मैनू मुल्तान तो सलीम अलबेला मेरा यार है, भाई है मेरा लंगोटिया, वो मैं लैके गया सी आफताब साहब के शो च खबरनाक च। फिर अल्लाह पाक ने करम किया, फिर खबरनाक तो खबरदार चले गए, खबरदार चले गए, हूँ अलहमदुल्ला उन्हों का अपना चैनल है, अज तक उन्होंने नाल काम कर रहे हैं। उन्हों की अल्लाह की करम नवाजी तो बाद उन्हों की बड़ी मेहनत है, बड़ा उन्होंने मुहब्बत शफकत है उन्होंने, कि उन्होंने साढ़े बड़ी मेहनत की और अल्लाह पाक ने अजर दिता मालक ने कि अच्छे थोड़े सामने हैं। जिन्ना भी मालक ने कोई छोटा मोटा नाम दिता है वो मेहरबानी है जी। नाजरीन जिस तरह के तुम सुनिया कि आगा माजद साहब न भी सलीम अलबेला साहब ही जड़ा है वो इस शो दे विच लैके आए, लेकिन जेडे आफताब इकबाल साहब तक सलीम अलबेला नू किने पहुँचाया और सलीम अलबेला आफताब इकबाल दे शो च किवें इंटर होए, इहदे बारे च कहा जांदा है कि जदों अमानुल्ला साहब ने स्टार्ट तो ही जॉइनिंग की आफताब इकबाल साहब दे शो नू, और जेडे शो अमानुल्ला साहब नाल होए और अमानुल्ला साहब ने साबित किया कि वह स्टेज दे ही बादशाह नहीं, वो स्क्रीन दे भी बादशाह ने और कैमरे दे अगे बैठ के भी उन्होंने ऐसी सुपर हिट कॉमेडी करके वो लम्हे और वो तारीख जिहड़ी है वह रकम कर दिती। सो उस टाइम अमानुल्ला साहब जिहड़े ने वो बहुत ही फेमस सन उस प्रोग्राम च। सो आफताब इकबाल साहब उन्हां कोलों राय लैणी जिहड़ी है वह भी जरूरी समझते सन कि ये राय जिहड़ी है वो, खैर अमानुल्ला साहब कोलों उन्होंने राय ली कि कोई ऐसा लड़का जिहड़ा कि कम करे, एक होवे दो होण, सो उहदे विच जिहड़ा नाम है वह अमानुल्ला साहब ने दिता सलीम अलबेला का। लेकिन सलीम अलबेला बज़ाते खुद अमानुल्ला खान साहब का बहुत फैन सी और सलीम अलबेला तो हत्ता ए के अमानुल्ला साहब का शागिर्द भी होना चाहता सी। लेकिन चूंकि जिस दौर च सलीम अलबेला अमानुल्ला साहब का शागिर्द होना आया उस दौर दे विच हाजी अलबेला साहब बहुत बड़ा नाम सी और अलबेला साहब बहुत नामवर आर्टिस्ट सन, बड़े बाकमाल, वो भी पाकिस्तान का एक ऐसा नाम होया जिहड़े कि हनी अलबेला दे वालिद साहब भी ने। और चूंकि हनी अलबेला साहब जिहड़े हनी मेरा बड़ा करीबी दोस्त है, जिस तरह के तुसीं इंटरव्यू भी सुनिया और हनी ने उहदे च बरमला ये दस्या भी कि मेरे और हनी अलबेले दे दरम्यान की तलक ने, अलहमदुल्ला वो हमेशा इस तरह ही रहणगे, प्रोग्राम छड़दिआं रहना करदिआं रहना यही एक अलग मैटर है। लेकिन ये अमानुल्ला साहब का जो शागिर्द होण आया सलीम अलबेला, लेकिन अमानुल्ला साहब ने कहा कि हाजी अलबेला साहब चूंकि जड़े इस टाइम नामवर आर्टिस्ट ने, तो मैं तुम्हें भी मशवरा देंगा कि तू उन्हां दा शागिर्द हो जा, सलीम अलबेला अमानुल्ला साहब नूं छड़ के फिर उन्हां दे कहण ते हाजी अलबेला साहब दे शागिर्द हो गए और इस तरह फिर नाम सलीम अलबेला हो गया। ठीक हो गया, तो फिर तुसी बकायदा किसी की शागिर्दी इख्तियार की या अपने मुँह से टुरते रहे? नहीं नहीं, मैं शागिर्दी की, मैं लाहौर आया जो फिर मैं अमानुल्ला साहब जड़े ने ना, मैं इन्हों तो बड़ा मुतासर सर इना, मतलब कि साढ़े लैजेंड फनकार ने कि मैं क्या अमानुल्ला वर्गा है ही कोई नहीं। मैं अमान साहब को गया उदो भी अरूज से सन, उन्हों को तो मतलब गल सुन का टाइम नहीं सीगा, इन्ना काम से कि मतलब ड्रामे की जमानत हों अमानुल्ला, किसी का ना ना लिखो अमानुल्ला लिख दो, बंदे कहते यार अमानुल्ला का ड्रामा वेख आइए, यार किधर चले अमानुल्ला ड्रामा वेखन। तो मैं इन्हों को गया, मैं क्या सर मैं मस्कीन फनकार थोड़ा बता, तो मैं ताड़ी शागिर्दी, वो कहता बेटा तू मेरी शागिर्दी ना कर, तू अलबेला साहब की कर। मैं क्या जी वो क्यों? कहता मेरे भी उस्ताद वो ने, तो कहता इस तरह असं दोवें पीर भाई भी हो जाएंगे, तू उ चला जा। वो फिर मैं अलबेला साहब नूं अलमरा मिलया
ਉੱਥੇ ਮੇਰਾ ਇੱਕ ਦੋਸਤ ਹੈ ਆਰਟਿਸਟ ਬੜਾ ਅੱਛਾ, ਤੁਸੀਂ ਵੀ ਉਹਨੂੰ ਜਾਣਦੇ ਹੋ, ਉਹਨਾਂ ਕੰਮ ਵੀ ਕੀਤਾ ਹੋਏਗਾ, ਅਰਸ਼ਾਦ ਜੀ ਜੀ, ਉਹ ਟੈਂਡ ਕਰਾਈ ਅੱਜ ਕੱਲ੍ਹ ਉਹਨਾਂ ਨੇ, ਉਦੋਂ ਹੀਰੋ ਹੁੰਦਾ ਸੀ ਉਹ, ਮੈਨੂੰ ਅਲਬੇਲਾ ਸਾਹਿਬ ਕੋਲ ਲੈ ਗਿਆ ਉਹਨਾਂ ਨੇ, ਮੈਨੂੰ ਮਠਿਆਈ ਮੈਂ ਦਿੱਤੀ ਕਿਲੋ ਕੁ, ਉਹ ਵੀ ਕਦੋਂ ਪੈਸੇ ਫੜ ਮੁੜ ਕੇ, ਅਤੇ ਉਹਨਾਂ ਨੇ ਕਿਹਾ ਬੇਟਾ ਕੰਮ ਤੂੰ ਆਪ ਹੀ ਕਰਨਾ, ਬਸ ਵੱਡਿਆਂ ਦਾ ਅਦਬ ਕਰਨਾ, ਅਤੇ ਬਾਕੀ ਮੈਂ ਤੇਰੇ ਘੋਲ ਕੇ ਅੰਦਰ ਕੁਛ ਨਹੀਂ ਪਾਉਣਾ, ਜੇ ਤੇਰੇ ਅੰਦਰ ਕੁਛ ਹੈਗਾ ਤਾਂ ਉਹ ਹੀ ਬਾਹਰ ਆਉਣਾ। ਉਹ ਫਿਰ ਕੰਮ ਕਰਦੇ ਰਹੇ, ਉਸਤਾਦਾਂ ਦੀ ਖਿਦਮਤ ਵੀ ਕੀਤੀ ਥੋੜ੍ਹੀ ਬਹੁਤੀ, ਅਤੇ ਅੱਜ ਉਹ ਜ਼ਿੰਦਾ ਹੁੰਦੇ ਅਤੇ ਉਹਨਾਂ ਨੂੰ ਵਾਕਈ ਬੜਾ ਨਾਜ਼ ਹੋਣਾ ਸੀ ਸਾਡੇ 'ਤੇ ਕਿ ਉਹਨਾਂ ਦੀ ਸ਼ਕਲ 'ਚ, ਔਰ ਉਹਨਾਂ ਨੇ ਮੇਰਾ ਨਾਂ ਰੱਖਿਆ ਸਲੀਮ ਅਲਬੇਲਾ। ਜੀ ਨਾਜ਼ਰੀਨ, ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਕਿ ਸਲੀਮ ਅਲਬੇਲਾ ਕਹਿੰਦਾ ਨਜ਼ਰ ਆ ਰਿਹਾ ਕਿ ਮੈਂ ਜਿਹੜਾ, ਲੇਕਿਨ ਅੱਜ ਸਲੀਮ ਅਲਬੇਲਾ ਨੇ ਸ਼ੋਅ ਕਿਉਂ ਛੱਡਿਆ, ਇਹਦੇ ਬਾਰੇ 'ਚ ਬਹੁਤ ਸਾਰੀਆਂ ਗੱਲਾਂ ਨੇ ਕਿ ਕੁਛ ਤਾਂ ਕਹਿਣਾ ਇਹ ਵੇ ਕਿ ਪ੍ਰੋਗਰਾਮ ਜਿਹੜਾ ਉਹ ਲੇਟ ਨਾਈਟ ਤੱਕ ਚੱਲਦਾ, ਉਹ ਅਸੀਂ ਜਿਹੜਾ ਉਹ ਪ੍ਰੋਗਰਾਮ ਨੂੰ ਫੋਰਡ ਨਹੀਂ ਕਰ ਸਕਦੇ। ਫੋਰਡ ਤੋਂ ਮੁਰਾਦ ਇਹ ਵੇ ਕਿ ਜਿੰਨੇ ਵੀ ਨੇ ਉਹ ਸਟੇਜ ਆਰਟਿਸਟ ਨੇ, ਸੋ ਚਾਹੁੰਦੇ ਨੇ ਕਿ ਉਹ ਸਟੇਜ ਨੂੰ ਨਾ ਛੱਡਣ, ਸਟੇਜ ਕਰਨ, ਔਰ ਸਟੇਜ ਦੀ ਇੱਕ ਬੜੀ ਮਜ਼ੇਦਾਰ ਪਰਫਾਰਮੈਂਸ ਹੈ, ਉਹ ਰੋਜ਼ਾਨਾ ਦੀ ਬੇਸ 'ਤੇ ਜਾਣਾ, ਦੋਸਤਾਂ ਨੂੰ ਮਿਲਣਾ, ਕੌਂਪਣੀ ਕਰਨੀ, ਔਰ ਇੱਕ ਬੰਦਾ ਰੋਜ਼ਾਨਾ ਰੀਫਰੈਸ਼ ਹੋ ਜਾਂਦਾ। ਸੋ ਇਹਦਾ ਵੀ ਇੱਕ ਆਰਟਿਸਟ ਜਿਹੜੇ ਨੇ, ਉਹ ਜਿੰਨੇ ਆਰਟਿਸਟਾਂ ਦੇ ਮੈਂ ਇੰਟਰਵਿਊ ਕੀਤੇ, ਇਹਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਾਨੂੰ ਰਾਤ ਨੂੰ 2-3-4 ਵਜੇ। ਤੁਸੀਂ ਕੰਟੀਨਿਊ ਕਿਉਂ ਨਹੀਂ ਕਰ ਰਹੇ ਜਦੋਂ ਕਿ ਪਹਿਚਾਣ ਤੁਹਾਡੀ ਥੀਏਟਰ ਹੈ, ਥੀਏਟਰ 'ਤੇ ਤੁਸੀਂ ਆਏ, ਔਰ ਮਾਸ਼ਾਅੱਲਾ ਜਿੰਨਾ ਤੁਸੀਂ ਆਊਟਡੋਰ ਕੀਤਾ ਇਹਨਾਂ 'ਤੇ ਕਿਸੇ ਨੇ ਵੀ ਨਹੀਂ ਕੀਤਾ, ਅਤੇ ਕਿਉਂ ਤੁਸੀਂ ਥੀਏਟਰ ਕਿਉਂ ਘੱਟਵੱਧ ਕਰ ਰਹੇ ਹੋ? ਨਹੀਂ, ਥੀਏਟਰ 'ਤੇ ਸਾਡਾ ਲਵ ਹੈਗਾ, ਉਹਦੇ ਵਰਗਾ ਤਾਂ ਕੰਮ ਹੀ ਕੋਈ ਨਹੀਂ, ਸਾਨੂੰ ਬੜਾ ਮੁਹੱਬਤ ਹੈ ਥੀਏਟਰ ਦੇ ਨਾਲ। ਅਸਲ ਦੇ ਵਿੱਚ ਨਾ ਸਾਨੂੰ ਲੇਟ ਬਹੁਤ ਛੱਡਦੇ ਨੇ ਆਫਤਾਬ ਸਾਹਿਬ, ਮਤਲਬ ਕਿ 10-11 ਵਜੇ ਡਰਾਮਾ ਸ਼ੁਰੂ ਹੋਣਾ ਹੈ, ਉਹ ਸਾਨੂੰ ਛੱਡ ਰਹੇ ਨੇ ਰਾਤ ਨੂੰ 2 ਵਜੇ, 1 ਵਜੇ, 2 ਵਜੇ, 12 ਵਜੇ, ਅਤੇ ਉਹਦੇ 'ਚ ਥੀਏਟਰ ਅਸੀਂ ਕਰ ਨਹੀਂ ਸਕਦੇ। 2 ਦਿਨ ਕਰਾਂਗੇ, ਅੱਗੋਂ ਅਸੀਂ ਨਹੀਂ ਆਵਾਂਗੇ, ਫਿਰ ਉਹ ਡਰਾਮਾ ਖਰਾਬ ਹੋ ਜਾਏਗਾ, ਫਿਰ ਪਬਲਿਕ ਦਾ ਇਤਬਾਰ ਸਾਡੇ 'ਤੇ ਨਹੀਂ ਰਹੇਗਾ ਵੀ ਹੈਗਾ ਕਿ ਨਹੀਂ ਹੈਗਾ, ਫਿਰ ਇਸ ਕਰਕੇ ਨਾ ਅਸੀਂ ਘੱਟ ਵੱਧ। ਅਗਰ ਸਾਹਿਬ ਕਹਿੰਦਾ ਤੁਸੀਂ ਕਦੋਂ ਜਾ ਰਹੇ ਹੋ? ਅਸੀਂ 15 ਅਕਤੂਬਰ ਨੂੰ ਇਨਸ਼ਾਅੱਲਾ। 15 ਅਕਤੂਬਰ ਨੂੰ ਤੁਸੀਂ ਫਿਲਮ ਕਰਨ ਜਾ ਰਹੇ ਹੋ, ਅਤੇ ਕਿੰਨੇ ਦਿਨ ਤੁਹਾਡਾ ਸਟੇ ਉੱਥੇ? 40 ਦਿਨ। 40 ਦਿਨ ਤਾਂ ਫਿਰ ਤੁਹਾਡੀ ਜਗ੍ਹਾ 'ਤੇ ਸ਼ੋਅ ਦਾ ਕੀ ਬਣੇਗਾ, ਉਹਦਾ ਕੀ ਪ੍ਰੋਸੈਸ ਹੋਏਗਾ? ਇਹ ਉਹਨਾਂ ਦੀ ਜ਼ਿੰਮੇਦਾਰੀ ਹੈ, ਕੀ ਕਰਦੇ ਨੇ ਕਹਿਣ ਲੈਂਦੇ ਨੇ, ਮੈਂ ਤਾਂ ਸਿਰਫ ਛੁੱਟੀ ਲੈ ਕੇ ਜਾਵਾਂਗਾ। ਦੂਸਰੀ ਸਾਈਡ 'ਤੇ ਬਹੁਤ ਸਾਰੇ ਆਰਟਿਸਟਾਂ ਦਾ ਕਹਿਣਾ ਹੈ ਵੇ ਕਿ ਇਸ ਸ਼ੋਅ ਦਾ ਇੰਨਾ ਅੱਛਾ ਹੋਣ ਦਾ ਜਿਹੜਾ ਕਾਜ਼ ਹੈ, ਜਿਹੜੀ ਵਜ੍ਹਾ ਹੈ, ਉਹ ਹੈ ਹੀ ਇਹ ਵੇ ਕਿ ਇਸ ਸ਼ੋਅ 'ਤੇ ਇੰਨੀ ਮਿਹਨਤ ਕੀਤੀ ਜਾਂਦੀ ਹੈ, ਵਰਨਾ ਦੂਸਰੇ ਜਿੰਨੇ ਵੀ ਲੋਕ ਨੇ ਉਹ ਸ਼ੋਅ ਜਿਹੜਾ 2 ਘੰਟੇ 'ਚ, 3 ਘੰਟੇ, 4 ਘੰਟੇ 'ਚ ਰਿਕਾਰਡ ਕਰ ਲੈਂਦੇ ਨੇ। ਲੇਕਿਨ ਇੱਥੇ ਮੈਂ ਅਗਰ ਇਹ ਕਹਾਂ ਕਿ ਇਸ ਟਾਈਮ ਬੜੀ ਮਿਹਨਤ ਨਾਲ ਜਿਹੜਾ ਇੱਕ ਹੋਰ ਸ਼ੋਅ ਰਿਕਾਰਡ ਕੀਤਾ ਜਾਂਦਾ, ਉਹਦਾ ਨਾਂ ਹਸਬੇ ਹਾਲ ਹੈ, ਅਤੇ ਇਹ ਕਹਿਣਾ ਬਿਲਕੁਲ ਗਲਤ ਨਹੀਂ ਹੋਏਗਾ ਕਿ ਹਸਬੇ ਹਾਲ 'ਤੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਜਾਂਦੀ ਹੈ। ਕਿਉਂਕਿ ਜਿਸ ਤਰ੍ਹਾਂ ਕਿ ਅਲਹਮਦੁਲਿਲਾ ਸੇਹਲ ਅਹਿਮਦ ਸਾਹਿਬ ਮੇਰੇ ਨਾਲ ਬਹੁਤ ਜ਼ਿਆਦਾ ਮੁਹੱਬਤ ਔਰ ਸ਼ਫਕਤ ਫਰਮਾਉਂਦੇ ਨੇ ਔਰ ਫਰਮਾਉਂਦੇ ਰਹਿਣਗੇ, ਔਰ ਬੜਾ ਪਿਆਰ ਕਰਦੇ ਨੇ। ਸੋ ਮੈਂ ਬੜਾ ਕਰੀਬ ਤੋਂ ਜਾਣਨਾ ਸੇਹਲ ਅਹਿਮਦ ਸਾਹਿਬ ਨੂੰ ਵੀ, ਔਰ ਸੇਹਲ ਅਹਿਮਦ ਸਾਹਿਬ ਪੂਰੇ ਵੀਕ ਦੇ ਵਿੱਚ, ਪੂਰੇ ਹਫ਼ਤੇ ਦੇ ਵਿੱਚ ਉਹਨਾਂ ਕੋਲ ਸਿਰਫ ਇੱਕ ਦਿਨ ਹੁੰਦਾ ਹੈ, ਉਹਦਾ ਨਾਮ ਹੈ ਸੋਮਵਾਰ ਮੰਡੇ। ਮੰਡੇ ਵਾਲੇ ਦਿਨ ਸੇਹਲ ਅਹਿਮਦ ਸਾਹਿਬ ਸਿਰਫ ਫ੍ਰੀ ਹੁੰਦੇ ਨੇ, ਬਾਕੀ ਜਿੰਨੇ ਵੀ ਦਿਨ ਨੇ ਉਹਨਾਂ ਦਿਨਾਂ ਦੇ ਵਿੱਚ ਸੇਹਲ ਅਹਿਮਦ ਸਾਹਿਬ ਆਪਣੇ ਪ੍ਰੋਗਰਾਮ ਦੀ ਰਿਕਾਰਡਿੰਗ 'ਚ ਹੀ ਬਿਜ਼ੀ ਹੁੰਦੇ ਨੇ। ਲੇਕਿਨ ਅਸੀਂ ਚੂੰਕਿ ਜਿਸ ਤਰ੍ਹਾਂ ਦੱਸਿਆ ਕਿ ਆਫਤਾਬ ਇਕਬਾਲ ਸਾਹਿਬ ਦੀ ਇੱਕ ਵਿਕਟ ਹੋਰ ਗਿਰ ਗਈ, ਔਰ ਇਹਦੇ 'ਤੇ ਬੜਾ ਤਹਿਲਕਾ ਖੇਜ਼ ਇੰਟਰਵਿਊ ਤੁਸੀਂ ਜਸਟ ਇੱਕ ਦਿਨ ਬਾਅਦ ਤੁਸੀਂ ਦੇਖ ਸਕੋਗੇ ਯੂ ਮਿਰਜ਼ਾ ਸਾਹਿਬ ਦਾ, ਕਿ ਆਫਤਾਬ ਇਕਬਾਲ ਸਾਹਿਬ ਦੇ ਖਿਲਾੜੀ ਹੋਰ ਕੁਛ ਆਪਸ 'ਚ ਬਿਖਰ ਗਏ ਨੇ। ਉਹ ਕੌਣ ਕੌਣ ਬਿਖਰੇ ਆ, ਕਿੰਨੇ ਕੀ ਕੀਤਾ, ਇਹ ਅਯੂਬ ਮਿਰਜ਼ਾ ਸਾਹਿਬ ਦੇ ਇੰਟਰਵਿਊ 'ਚ ਅਯੂਬ ਮਿਰਜ਼ਾ ਸਾਹਿਬ ਨੇ ਐਸੀਆਂ ਕੁਛ ਗੱਲਾਂ ਦੱਸੀਆਂ ਜਿਹੜੀਆਂ ਉਹਨਾਂ ਹੈਰਾਨ ਕਰ ਦਿੱਤੀਆਂ, ਔਰ 2-4-5 ਦਿਨ ਦੇ ਵਿੱਚ, ਅਗਲੇ ਦੇ ਵਿੱਚ ਤੁਸੀਂ ਇਨਸ਼ਾਅੱਲਾ ਉਮੀਦ ਹੈ ਕਿ ਮੇਰੇ ਨਾਲ ਦੇਖੋਗੇ ਆਗਾ ਮਾਜਦ ਸਾਹਿਬ ਨੂੰ ਔਰ ਸਲੀਮ ਅਲਬੇਲਾ ਨੂੰ, ਔਰ ਅਸੀਂ ਉਹਨਾਂ ਕੋਲੋਂ ਪੁੱਛਾਂਗੇ ਕਿ ਆਖਰ ਸਲੀਮ ਅਲਬੇਲਾ ਨੂੰ ਕੀ ਮਜਬੂਰੀ ਸੀ ਕਿ ਉਹਨਾਂ ਨੇ ਫਿਰ ਇੱਕ ਦਫ਼ਾ ਦੁਬਾਰਾ ਆਫਤਾਬ ਇਕਬਾਲ ਸਾਹਿਬ ਦਾ ਸ਼ੋਅ ਛੱਡ ਦਿੱਤਾ। ਔਰ ਅਸੀਂ ਇਹ ਵੀ ਪੁੱਛਾਂਗੇ ਕਿ ਹੁਣ ਉਹ ਕਿੱਥੇ ਸ਼ੋਅ ਕਰ ਰਹੇ ਨੇ, ਜਦੋਂ ਕਿ ਕਿਹਾ ਜਾ ਰਿਹਾ ਕਿ ਕਿੱਧਰੋਂ ਉਹਨਾਂ 6 ਮਹੀਨੇ ਦਾ ਐਡਵਾਂਸ ਚੈੱਕ ਦੀ ਸੂਰਤ 'ਚ ਜਾਂ ਨਗਦ ਦੀ ਸੂਰਤ 'ਚ ਵਸੂਲ ਕਰ ਲਿਆ, ਔਰ ਇਹ ਵੀ ਕਿਹਾ ਜਾ ਰਿਹਾ
कि ये जिहड़े 6 महीने के पैसे ने ये आगा माजद साहब ने उन्होंने दवाए ने और आगा माजद साहब ने उन्होंने कन्वेंस करके आफताब कबाल का शो छड़ाया है। इस गल च किन्नी सच्चाई है, ये किन्नी सदाकत है, ये असी गल करांगे आगा माजद साहब ना भी कि आगा माजद साहब ने वाकया ही ये प्लैन किया कि आफताब कबाल साहब का शो छड़ाया या ये एक प्रोफेशन जलसी है या एक प्रोफेशन तरीका है या अच्छे की खूब तो खूब तर की तलाश जी इंसान नूं रहिंदी है उस सिलसिले की एक कड़ी है। हकीकत की है, की सच है, की झूठ है, असी तुहाडे सामने लैके आवांगे। चूंकि मेरा चैनल एक लाइव इंटरव्यू का चैनल है सो इतें असी कभी भी वो ना सनसनी जी फैलाई है ना कभी वो खबर फैलाईया ने ना कोई तस्दीक तो बगैर गल असी तो यह चाहते हैं कि जिदे बारे च गल हो ना असी इतने रिपोर्टा बनाने ना रिपोर्ट बना के कुछ लाने सो एवे मैं दोस्तों यह कहांगा कि कम से कम ऐसे चैनल कि जेड़े जिदी गल है उस बंदे दे सामने तुहानू लिया के बिठा देंगे ने और उन्हूं तुहाडे सामने बिठा देंगे ने ते तुहानू चाहिए ऐसे चैनल नूं ज़्यादा तो ज़्यादा शेयर करना सबसक्राइब करना। और मैं तुहानू यह भी कहांगा यह नहीं जरूरी मेरा कोई भी ऐसा चैनल जेड़ा उस किरदार नूं तुहाडे सामने बिठा देंदा उस चैनल नूं ज़्यादा तो ज़्यादा देखिया करो ना कि रिपोर्टां ते खबरां कटियां या वीडियो दे छोटे छोटे टोटे लैके। अलहमदुल्ला ABHD TV पहले ना टोटिया नाल और ना इन चीज़ों नाल काम करता सी और ना आइंदा करेगा। इंशाल्लाह असी जो हकीकत होएगी वो सामने रखांगे। दूसरा चुके अलहमदुल्ला तुहानू पता कि साडा जिहड़ा काम है वह खिदमत इंसानीयत दा है तो एक साइड ते असी खिदमत इंसानीयत करिए दूसरी साइड ते सनसनी फैलाईए नहीं साडा काज साडा मकसद होर है साडा पैगाम मुहब्बत है जिथे तक पहुँचे। मेरे शो का वेट करना एक दिन बाद इंशाल्लाह मेरे नाल तुहानू शो मिलेगा यू मिर्जा साहब का जिदे विच उन्होंने कुछ ऐसिया गल्लां सानू दसियां कि उन्होंने सानू वो जिहड़ा प्रोग्राम मैं रिकॉर्ड कर चुके हाँ उन्होंने सानू हैरान और परेशान कर दिता। और उस तो बाद तुसी मेरे नाल बहुत जल्द इंशाल्लाह देखोगे सलीम अलबेला और आगा माजद साहब नू बफसले खुदा इंशाल्लाह उन्हां कोल जो ही मैनू टाइम मिलेगा उन्हां नाल मैं गल जरूर करांगा और तुहाडे सामने गल्लां आणगियां। आगा माजद साहब अजकल की कर रहे ने वो किहड़े चैनल ते काम कर रहे ने इस गल दा वी तुहानू पता चलेगा मेरे अगले शो च। चलदियां चलदियां प्यारे देश दे नाम एक प्यारा जिहा नारा अगले शो दा वेट करना पाकिस्तान जिंदाबाद।